ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ 116 ਜਨਮਦਿਨ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦੇਣਾ। ਉੱਥੇ ਨਾਲ ਹੀ ਇੱਕ ਅਪੀਲ ਕਰਦਾ ਕਿ ਦੇਖੋ ਉਹਨਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਪਰ ਜਵਾਨੀ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ ਔਰ ਆਪਣੇ ਸੁਪਨੇ ਸਜੋਏ ਇਸ ਦੇਸ਼ ਲਈ ਕਿ ਦੇਸ਼ ਤਰੱਕੀ ਕਰੇ। ਪਰ ਦੇਖਿਆ ਜਾਵੇ ਤਾਂ ਇਹ ਜਿਹੜੀ ਆਜ਼ਾਦੀ ਦਾ ਨਿੱਘ ਕੁਛ ਚੰਦ ਲੋਕ ਹੀ ਮਾਣ ਰਹੇ ਨੇ। ਔਰ ਮੈਂ ਲੋਕਾਂ ਨੂੰ ਆਹਵਾਨ ਕਰੂੰਗਾ, ਲੋਕਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਜਿਹੜਾ ਇੱਕ ਕਹਿੰਦੇ ਹੋ ਕਿ ਭਗਤ ਸਿੰਘ ਤਾਂ ਜੰਮੇ ਪਰ ਲੋਕਾਂ ਦੇ ਘਰੇ, ਅਸੀਂ ਕੋਈ ਜੇ ਕੋਈ ਮਸਲਾ ਆਵੇ ਤਾਂ ਤੁਸੀਂ ਸਾਨੂੰ ਕੀ ਕਹਿ ਕੇ ਜਾਨ ਛਡਾ ਲੈਂਦੇ ਹੋ? ਜੇ ਤੁਸੀਂ ਸੱਚੀ ਮੁੱਚੀ ਆਪਣੇ ਆਪ ਨੂੰ ਸਰਦਾਰ ਭਗਤ ਸਿੰਘ ਦੇ ਪੈਰੋਕਾਰ ਸਮਝਦੇ ਹੋ ਔਰ ਉਹਨਾਂ ਦੇ ਪੂਰਨਿਆਂ 'ਤੇ ਚੱਲਣਾ ਚਾਹੁੰਦੇ ਹੋ ਤਾਂ ਚੰਗੇ ਨੂੰ ਚੰਗਾ ਤਾਂ ਮਾੜੇ ਨੂੰ ਮਾੜਾ ਕਹਿਣਾ ਸਿੱਖੋ ਔਰ ਜ਼ੁਰਮ ਔਰ ਜਬਰ ਦੇ ਖਿਲਾਫ਼ ਜਿਹੜੀ ਆਵਾਜ਼ ਜਿਹੜੀ ਚੱਕਣੀ ਉਹ ਸਿੱਖੋ। ਅਦਰਵਾਈਜ਼ ਜੋ ਹੀ ਤੁਹਾਡੇ ਜੋ ਚਾਹੇ ਅੰਗਰੇਜ਼ ਕਰਦੇ ਰਹੇ ਤੁਹਾਡੇ ਰਹੇ ਔਰ ਜਾਂ ਕਹਿ ਲਓ ਵੀ ਜਿਹੜਾ ਅੱਜ ਹੈ ਜਿਹੜੇ ਨਵੇਂ ਪੂੰਜੀਪਤੀ ਜਿਹੜੇ ਤੁਹਾਡਾ ਸ਼ੋਸ਼ਣ ਕਰਦੇ ਰਹੇ ਉਹ ਉਦਾਂ ਹੀ ਚੱਲਦਾ ਰਹਿਣਾ, ਕੋਈ ਫਰਕ ਨਹੀਂ ਪੈਣਾ। ਲੋੜ ਹੈ ਤੁਹਾਨੂੰ ਬੁਲੰਦ ਆਵਾਜ਼ ਇੱਕ ਇਕੱਠੇ ਹੋ ਕੇ ਜਿਹੜਾ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ ਸਮਾਜਿਕ ਤੌਰ 'ਤੇ, ਆਰਥਿਕ ਤੌਰ 'ਤੇ, ਚਾਹੇ ਉਹ ਸਰਕਾਰਾਂ ਕਰਦੀਆਂ ਚਾਹੇ ਪੂੰਜੀਪਤੀ ਕਰਦੇ ਆ, ਉਹਦੇ ਖਿਲਾਫ਼ ਆਵਾਜ਼ ਚੁੱਕਣ 'ਤੇ ਤੁਹਾਡੇ 'ਚ ਦਮ ਹੋਣਾ ਚਾਹੀਦਾ। ਅਦਰਵਾਈਜ਼ ਇਹ ਤੁਸੀਂ ਆ ਜਾਓ ਇੱਥੇ, ਜਿੰਨੀ ਮਰਜ਼ੀ ਸ਼ਹੀਦਾਂ ਦੇ ਦਿਨ ਮਨਾਈ ਜਾਓ, ਉਹਦਾ ਕੋਈ ਫਾਇਦਾ ਨਹੀਂ। ਬਲਕਿ ਮੈਂ ਸਮਝਦਾ ਕਿ ਜੇ ਇਹੋ ਹੀ ਕੰਮ ਰਿਹਾ ਤਾਂ ਮੈਨੂੰ ਲੱਗਦਾ ਕਿ ਉਹ ਸਾਨੂੰ ਲਾਂਤਾਂ ਹੀ ਪਾਉਂਦੇ ਹੋਣਗੇ ਕਿ ਤੁਹਾਨੂੰ ਇਸ ਲਈ ਅਸੀਂ ਆਜ਼ਾਦੀ ਲੈ ਕੇ ਦਿੱਤੀ ਕਿ ਤੁਸੀਂ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ, ਔਰ ਫਿਰ ਉਹੋ ਹੀ ਜਬਰ ਸਹੀ ਜਾਂਦੇ ਰਹੋ ਜਿਨ੍ਹਾਂ ਦੇ ਖਿਲਾਫ਼ ਅਸੀਂ ਲੜਦੇ ਹਾਂ, ਆਪਣੀਆਂ ਜਾਨਾਂ ਦਿੱਤੀਆਂ। ਮੇਰੀ ਸਾਰੇ ਦੇਸ਼ ਵਾਸੀਆਂ ਨੂੰ ਇਹੋ ਅਪੀਲ ਆ ਕਿ ਤੁਸੀਂ ਹਰ ਇੱਕ ਧੱਕੇ ਦੇ ਨਾਲ, ਚਾਹੇ ਕਿਸੇ ਨਾਲ ਹੀ ਹੋ ਰਿਹਾ, ਇਹ ਸਮਾਜ ਜਿਹੜਾ ਸਾਡਾ ਇੱਕ ਬਹੁ ਰੰਗੀ ਸਮਾਜ ਆ ਭਾਰਤੀ ਸਮਾਜ, ਇਹਦੇ ਵਿੱਚ ਹਰ ਇੱਕ ਨੂੰ ਬਰਾਬਰੀ ਦਾ ਅਧਿਕਾਰ ਹੈ ਔਰ ਬਰਾਬਰ ਦੇ ਜਿਹੜੇ ਹੈਗੇ ਜਿਹੜੇ ਸੁੱਖ ਸੁਵਿਧਾ ਮਾਨਣ ਦਾ ਅਧਿਕਾਰ ਹੈ ਉਹ ਸਾਰਿਆਂ ਨੂੰ ਮਿਲਣਾ ਚਾਹੀਦਾ। ਤਾਂ ਹੀ ਮਿਲੂਗਾ ਜੇ ਤੁਸੀਂ ਆਪਣੇ ਆਪ ਨੂੰ ਇਹ ਜਿਹੜੀ ਉਹ ਸੋਚ ਦੇ ਨਾਲ ਜੋੜੋਗੇ। ਇਹੋ ਮੇਰੀ ਤਕੀਦ ਹੈ ਜੀ।